ਉਹਨਾਂ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ। ਖੰਬੇ ਦੇ ਨਾਲ ਕਾਰ ਟਕਰਾਉਣ ਤੋਂ ਬਾਅਦ ਕਾਰ ਪਲਟੀ ਹੈ ਤੇ 5 ਦੀ ਮੌਤ ਹੋ ਗਈ ਹੈ। ਇੱਕ ਮ੍ਰਿਤਕ ਪੰਜਾਬ ਦਾ ਵਾਸੀ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਵੇਲੇ ਦੀ ਵੱਡੀ ਖਬਰ, ਉਹਨਾਂ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ। ਖੰਬੇ ਦੇ ਨਾਲ ਕਾਰ ਟਕਰਾਉਣ ਦੀ ਘਟਨਾ ਵਾਪਰੀ ਹੈ। ਇਸ ਹਾਦਸੇ ਦੇ ਵਿੱਚ 5 ਲੋਕਾਂ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ, ਜਦਕਿ ਇੱਕ ਮ੍ਰਿਤਕ ਪੰਜਾਬ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੁਲਿਸ ਨੇ ਇਸ ਪੂਰੇ ਮਾਮਲੇ ਦੇ ਵਿੱਚ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਉਹਨਾਂ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਿਆ। ये रात को लगभग 1:30 बजे हमको इन्फॉर्मेशन मिली कि एक पंजाब नंबर की गाड़ी, किया सेल्टोस गाड़ी का मॉडल था, वो एक बिजली के खंभे से टकरा के जो है एक्सीडेंट हो गई है। मौके पे कुछ लोकल लोग सबसे पहले पहुंचे और पुलिस टीम भी पहुंची। उसके बाद यहां से 2 व्यक्ति जो थे वो मृत थे इस एक्सीडेंट के दौरान, और 3 लोग जो है इंजर्ड हालत में उनको पुलिस टीम द्वारा रीजनल हॉस्पिटल है ऊना वहाँ ले जाया गया, पर अनफॉर्चुनेटली उन 3 की भी यहाँ पे दुखद मृत्यु हो गई है।